हेलो एवरीवन, वेलकम बैक टू बालाजी एजुकेशन पॉइंट। सो पीट प्लस रिपोर्ट की तरफ तो एडवर्टीजमेंट नंबर 18 2021 ਦੇ ਤਹਿਤ ਕਲਰਕ ਆਈਟੀ ਦੀਆਂ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਸੀ, ਜਿਸ ਦਾ ਟਾਈਪਿੰਗ ਟੈਸਟ ਬੋਰਡ ਦੀ ਤਰਫ ਤੋਂ 1 ਮਾਰਚ ਤੇ 3 ਮਾਰਚ ਨੂੰ ਕੰਡਕਟ ਕਰਵਾਇਆ ਗਿਆ ਸੀ। ਅੱਜ ਦੀ ਨਵੀਂ ਅਪਡੇਟ ਦੇ ਵਿੱਚ ਬੋਰਡ ਨੇ ਇਸ ਦਾ ਰਿਜ਼ਲਟ ਹੈਗਾ ਜਿਹੜਾ ਆਊਟ ਕਰ ਦਿੱਤਾ ਹੈ। ਪੂਰਾ ਦਾ ਪੂਰਾ ਰਿਜ਼ਲਟ ਮੈਂ ਤੁਹਾਡੇ ਨਾਲ ਅੱਗੇ ਸਕਰੀਨ ਤੇ ਸ਼ੇਅਰ ਕਰ ਦਵਾਂਗੀ, ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ। ਨਾਲ ਬੋਰਡ ਨੇ ਇਸ ਦੀ ਕਾਉਂਸਲਿੰਗ ਡੇਟ ਵੀ ਅਨਾਉਂਸ ਕਰ ਦਿੱਤੀ ਹੈ, ਜੋ ਕਿ 6 ਮਾਰਚ ਨੂੰ ਰਹਿਣ ਵਾਲੀ ਆ। ਬੋਰਡ ਦੀ ਤਰਫ ਤੋਂ ਮੈਂਸ਼ਨ ਕੀਤੇ ਨੈਸ਼ਰ A B C D ਦੇ ਵਿੱਚ ਜਿਹੜੇ ਪਰਫਾਰਮੇ ਤੇ ਦਸਤਾਵੇਜ਼ ਨੇ, ਤੁਸੀਂ ਉਹਨਾਂ ਪਰਫਾਰਮਿਆਂ ਨੂੰ ਉਹਨਾਂ ਦਸਤਾਵੇਜ਼ ਨੂੰ ਫਿਲ ਕਰਕੇ ਆਪਣੀ ਕਾਉਂਸਲਿੰਗ ਫਾਈਲ ਵਿੱਚ ਅਟੈਚ ਕਰਕੇ 6 ਮਾਰਚ ਨੂੰ ਹੋਣ ਵਾਲੀ ਕਾਉਂਸਲਿੰਗ ਨੂੰ ਅਟੈਂਡ ਕਰ ਸਕਦੇ ਹੋ। ਐਂਡ ਜਿਹੜੇ ਕੈਂਡੀਡੇਟਸ ਵਿਦਹੈਲਡ ਰੱਖੇ ਗਏ ਨੇ ਬੋਰਡ ਦੀ ਤਰਫ ਤੋਂ, ਉਹਨਾਂ ਦੇ ਜਿਹੜੇ ਪੈਂਡਿੰਗ ਡਾਕੂਮੈਂਟਸ ਨੇ, ਤੁਸੀਂ ਉਹ ਆਪਣੇ ਪੈਂਡਿੰਗ ਡਾਕੂਮੈਂਟਸ ਬੋਰਡ ਨੂੰ 24 ਮਾਰਚ ਤੋਂ ਪਹਿਲਾਂ ਬੋਰਡ ਦੇ ਆਫਿਸ ਦੇ ਵਿੱਚ ਸਬਮਿਟ ਕਰਵਾਉਣੇ ਹੋਣਗੇ। ਐਂਡ ਬੋਰਡ ਦੀ ਤਰਫ ਤੋਂ ਮੈਂਸ਼ਨ ਕੀਤੇ ਨੈਸ਼ਰ A B C D ਦੇ ਵਿੱਚ ਜਿਹੜੇ ਪਰਫਾਰਮੇ ਤੇ ਦਸਤਾਵੇਜ਼ ਨੇ, ਮੈਂ ਤੁਹਾਡੇ ਨਾਲ ਸਕਰੀਨ ਤੇ ਸ਼ੇਅਰ ਕਰ ਦਵਾਂਗੀ, ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ। ਜਿਹੜੇ ਕੈਂਡੀਡੇਟਸ ਇਸ ਕਾਉਂਸਲਿੰਗ ਦੇ ਲਈ ਐਲੀਜੀਬਲ ਹੋਏ ਨੇ, ਉਹ ਸ਼ਾਰਟਲਿਸਟ ਕੀਤੇ ਕੈਂਡੀਡੇਟਸ ਦੀ ਲਿਸਟ ਵੀ ਤੁਹਾਡੇ ਨਾਲ ਮੈਂ ਅੱਗੇ ਸਕਰੀਨ ਤੇ ਸ਼ੇਅਰ ਕਰ ਦਵਾਂਗੀ, ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ। ਇਸ ਤਰੀਕੇ ਦੀਆਂ ਨਵੀਆਂ ਅਪਡੇਟਸ ਲਈ ਤੁਸੀਂ ਬਾਲਾਜੀ ਐਜੂਕੇਸ਼ਨ ਪੁਆਇੰਟ ਦੇ ਅਫੀਸ਼ੀਅਲ YouTube ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ, ਅੱਗੇ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰੋ। ਧੰਨਵਾਦ।